ਸਤਿ ਸ਼੍ਰੀ ਅਕਾਲ ਜੀ ਬਾਈ ਜੀ ਟੀਵੀ ਤੇ ਲੈ ਕੇ ਆਏ ਹਾਂ ਪੰਜਾਬੀ ਫਿਲਮ ਇੰਡਸਟਰੀ ਤੋਂ ਨਵੀਂ ਖਬਰ। ਹਰ ਰੋਜ਼ ਪੰਜਾਬੀ ਫਿਲਮ ਅਨਾਊਂਸ ਨਵੇਂ ਨਾਵਾਂ ਤੇ ਪ੍ਰੋਜੈਕਟ ਸੁਣਨ ਨੂੰ ਮਿਲ ਰਹੇ ਹਨ। ਨਵੀਂ ਫਿਲਮ ਦੂਰਬੀਨ, ਜੀ ਹਾਂ ਦੂਰਬੀਨ ਫਿਲਮ ਦਾ ਸ਼ੂਟ ਸਟਾਰਟ ਹੋਇਆ ਹੈ। ਦੂਰਬੀਨ ਫਿਲਮ ਦਾ ਟਾਈਟਲ ਬੜਾ ਹੀ ਵੱਖਰਾ ਲੱਗਦਾ ਹੈ ਸੁਣਨ ਨੂੰ, ਅਤੇ ਜੋ ਪਹਿਲੀ ਲੁੱਕ ਰਿਵੀਲ ਹੋਈ ਹੈ ਉਸ ਤੋਂ ਜਾਪਦਾ ਹੈ ਕਿ ਕਨਸੈਪਟ ਵੀ ਵੱਖਰਾ ਹੋਵੇਗਾ, ਕਿਉਂਕਿ ਟਾਈਟਲ ਲਿਖਿਆ ਹੀ ਵੱਖਰੇ ਢੰਗ ਨਾਲ ਹੋਇਆ ਹੈ। ਪੰਜਾਬੀ ਇੰਗਲਿਸ਼ ਕੰਬੀਨੇਸ਼ਨ ਕਲਚਰ 'ਚ ਲਿਖਿਆ ਇਹ ਪੰਜਾਬੀ ਸਿਨੇਮਾ ਲਈ ਕੀ ਵੱਖਰਾ ਲੈ ਕੇ ਆਵੇਗਾ, ਇਸ ਲਈ 17 ਮਈ 2019 ਦਾ ਇੰਤਜ਼ਾਰ ਕਰਨਾ ਪਵੇਗਾ। ਇਸ ਫਿਲਮ ਵਿੱਚ ਮੇਨ ਲੀਡ 'ਤੇ ਪੰਜਾਬੀ ਸਿੰਗਰ ਨਿੰਜਾ ਨਾਲ ਵਾਮਿਕਾ ਗੱਬੀ ਨਜ਼ਰ ਆਉਣਗੇ। ਨਿੰਜਾ ਨੇ ਆਪਣੇ ਸੋਸ਼ਲ ਮੀਡੀਆ 'ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਦੂਰਬੀਨ ਫਿਲਮ ਦੇ ਸ਼ੂਟ ਦੀਆਂ। ਨਿੰਜਾ ਤੋਂ ਇਲਾਵਾ ਫਿਲਮ ਵਿੱਚ ਜਸ ਬਾਜਵਾ, ਜੈਸਮਿਨ ਬਾਜਵਾ ਅਤੇ ਰੁਪਿੰਦਰ ਰੂਪੀ ਵੀ ਅਹਿਮ ਕਿਰਦਾਰਾਂ ਵਿੱਚ ਨਜ਼ਰ ਆਉਣਗੇ। ਦੂਰਬੀਨ ਆਜ਼ਾਦ ਪਰਿੰਦੇ ਫਿਲਮ ਦੀ ਪੇਸ਼ਕਸ਼ ਹੈ ਅਤੇ ਇਸ ਨੂੰ ਇਸ਼ਾਨ ਚੋਪੜਾ ਡਾਇਰੈਕਟ ਕਰ ਰਹੇ ਹਨ। ਫਿਲਮ ਨੂੰ ਲਿਖਿਆ ਹੈ ਸੁਖਰਾਜ ਸਿੰਘ ਜੀ ਨੇ। ਦੂਰਬੀਨ ਫਿਲਮ ਦੇ ਨਿਰਮਾਤਾ ਸੁਖਰਾਜ ਰੰਧਾਵਾ, ਜੁਗਰਾਜ ਬਲ ਅਤੇ ਯਾਦਵਿੰਦਰ ਵਿਰਕ 17 ਮਈ 2019 ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਜਾ ਰਹੀ ਹੈ ਦੂਰਬੀਨ ਫਿਲਮ। ਇਸ ਫਿਲਮ ਦੀ ਸਾਰੀ ਟੀਮ ਨੂੰ ਬਾਈ ਜੀ ਟੀਵੀ ਵੱਲੋਂ ਸ਼ੁਭਕਾਮਨਾਵਾਂ, ਅਤੇ ਨਵੇਂ ਨਵੇਂ ਅਪਡੇਟਸ ਲਈ ਜਾਣਨ ਲਈ ਜੁੜੇ ਰਹੋ ਬਾਈ ਜੀ ਟੀਵੀ ਦੇ ਨਾਲ। ਧੰਨਵਾਦ।